ਕੱਲ ਤੁਹਾਡਾ DMV ਦੇ ਵਿੱਚ ਟੈਸਟ ਹੋਇਆ ਤੇ ਉਸ ਬਿਹਾਫ ਤੇ ਜਿਹੜਾ ਟੈਸਟ ਹੋਇਆ ਜਾਂ ਤੁਹਾਨੂੰ ਇੱਥੇ ਸਕੂਲ ਦੇ ਵਿੱਚ ਐਂਟੀਲੋਪ ਟਰੱਕ ਡਰਾਈਵਿੰਗ ਸਕੂਲ ਦੇ ਵਿੱਚ ਜਿਸ ਬਿਹਾਫ ਦੀ ਟ੍ਰੇਨਿੰਗ ਮਿਲੀ ਹੈ ਜਾਂ ਉੱਥੇ ਸਕਿੱਲਸ ਦੇ ਬਿਹਾਫ ਤੇ ਜਾਂ ਟੀਚਿੰਗ ਦੇ ਬਿਹਾਫ ਤੇ ਜਾਂ ਜਿਹੜਾ ਸਟੱਫ ਤੁਸੀਂ ਰੀਡ ਆਊਟ ਕਰਨਾ ਉਸ ਬਿਹਾਫ ਤੇ ਜਾਂ ਤੁਹਾਡਾ ਸਕੂਲ ਪ੍ਰਤੀ ਕੀ ਐਕਸਪੀਰੀਅੰਸ ਰਿਹਾ? ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਾਂਗਾ ਐਂਟੀਲੋਪ ਡਰਾਈਵਿੰਗ ਸਕੂਲ ਦਾ, ਜਿਹਨਾਂ ਨੇ ਬਹੁਤ ਅੱਛੀ ਟ੍ਰੇਨਿੰਗ, ਭਾਅ ਜੀ ਰੰਧਾਵਾ, ਭਾਅ ਜੀ ਗਿੱਲ ਸਾਹਿਬ, ਤੁਸੀਂ ਬਹੁਤ ਹੀ ਸੁਚੱਜੇ ਤਰੀਕੇ ਨਾਲ ਮੈਨੂੰ ਟ੍ਰੇਨਿੰਗ ਦਿੱਤੀ ਅਤੇ ਜਿਹੜਾ ਮੈਂ ਬਹੁਤ ਹੀ ਜਲਦੀ ਆਪਣਾ CDL ਲਾਇਸੈਂਸ ਲਿਆ। ਦੂਸਰਾ ਜੀ, ਸਭ ਤੋਂ ਮੇਨ ਚੀਜ਼ ਇਹ ਹੈਗਾ ਜੀ, ਬਹੁਤ ਹੀ ਸੇਮ ਟੂ ਸੇਮ DMV ਜੋ ਐਕੂਰੇਟ ਹੈਗਾ ਉਹ 'ਚ ਸਿਖਾਇਆ ਜਾਂਦਾ ਆ, ਐਂਡ ਐਕੂਰੇਟ ਸੇਮ ਟੂ ਸੇਮ ਸਕਿੱਲ, ਕੋਰਨਰ, ਬੈਕਿੰਗ, ਐਵਰੀਥਿੰਗ ਸੇਮ ਟੂ ਸੇਮ ਆ ਜੀ। ਕੋਈ ਵੀ ਮੈਨੂੰ ਮੁਸ਼ਕਲ ਨਹੀਂ ਆਈ ਉੱਥੇ ਟੈਸਟ ਦੇਣ ਦੇ ਵਿੱਚ, ਜੋ ਮੈਂ ਇੱਥੇ ਸਿੱਖਿਆ ਸੇਮ ਟੂ ਸੇਮ ਉੱਥੇ ਮੈਂ ਟੈਸਟ ਦਿੱਤਾ। ਹੁਣ ਜਿੱਦਾਂ ਤੁਹਾਡਾ ਪਹਿਲੇ ਦਿਨ ਜਿਹੜੀ ਤੁਹਾਡੀ ਅਪੁਆਇੰਟਮੈਂਟ ਸੀਗੀ, ਉਹ ਅਪੁਆਇੰਟਮੈਂਟ 'ਤੇ ਜਿੱਦਾਂ ਤੁਹਾਡਾ ਥੋੜ੍ਹਾ ਜਿਹਾ ਲਾਈਕ ਮਿਸਅੰਡਰਸਟੈਂਡਿੰਗ ਕਰਕੇ ਉਹ ਪ੍ਰੋਬਲਮ ਕ੍ਰੀਏਟ ਹੋ ਗਈ, ਹੈ ਨਾ? ਹਾਂਜੀ। ਅਤੇ ਉੱਥੇ ਤੁਸੀਂ ਉਹ ਕਿਸੇ ਕਾਰਨ ਕਰਕੇ ਰਹਿ ਗਏ, ਤੁਹਾਡਾ ਜਿਹੜਾ ਟੈਸਟ ਸੀਗਾ ਉਹ ਕੰਪਲੀਟ ਨਹੀਂ ਹੋ ਪਾਇਆ, ਔਰ ਉਹਦੇ ਵਿੱਚ ਤੁਹਾਨੂੰ ਟੈਨਸ਼ਨ ਤੁਸੀਂ ਇਹੀ ਸੀਗੀ ਵੀ ਜਿੱਦਾਂ ਤੁਹਾਡਾ ਜਿੱਦਾਂ ਤੁਸੀਂ ਕਹਿ ਰਹੇ ਸੀਗੇ ਕਿ ਮੇਰਾ ਟੈਸਟ ਦੁਬਾਰਾ ਕਦੋਂ ਹੋਏਗਾ, ਹੈ ਨਾ? ਅਤੇ ਮੈਂ ਤੁਹਾਨੂੰ ਜਾਂ ਸਕੂਲ ਵੱਲੋਂ ਭਾਅ ਜੀ ਵੱਲੋਂ ਵੀ ਮੈਂ ਡਿਸਕਸ ਕਰਕੇ ਹਾਂ ਕਿੱਦਾਂ ਕਿਸ ਬਿਹਾਫ 'ਤੇ, ਹੈ ਨਾ, ਨੈਕਸਟ ਜਿਹੜੀ ਅਪੁਆਇੰਟਮੈਂਟ ਹੈਗੀ ਹੈ ਉਹ ਤੁਹਾਨੂੰ ਕਿੰਨੇ ਦਿਨਾਂ ਬਾਅਦ ਐਡਜਸਟਮੈਂਟ ਹੋਈ ਹੈ? ਭਾਈ ਇਮੀਡੀਏਟ ਮੇਰੀ ਇੱਕ ਛੋਟੀ ਜਿਹੀ ਗਲਤੀ ਹੋ ਗਈ ਸੀ ਅਤੇ ਮੈਨੂੰ ਇਮੀਡੀਏਟ ਭਾਅ ਜੀ ਹੁਣਾਂ ਨੇ ਡਾਕਟਰ ਗਿੱਲ ਸਾਹਿਬ ਇਮੀਡੀਏਟ ਉਸੇ ਵੇਲੇ, ਮੈਨੂੰ ਕੋਈ ਮੁਸ਼ਕਲ ਨਹੀਂ ਆਈ, ਦੂਜੇ ਦਿਨ ਦੀ ਮੈਨੂੰ ਅਪੁਆਇੰਟਮੈਂਟ ਲੈ ਕੇ ਦੇ ਦਿੱਤੀ, ਕਿਉਂਕਿ ਮੈਂ ਕੌਨਫੀਡੈਂਸ ਸੀ ਪੂਰਾ, ਕਿਉਂਕਿ ਸਕਿੱਲ ਜਿੱਦਾਂ ਮੈਨੂੰ ਸਿਖਾਏ ਗਏ ਸੀ ਤਾਂ ਮੈਂ ਉਸ ਹਿਸਾਬ ਨਾਲ ਬਿਲਕੁਲ ਰੈਡੀ ਸੀ ਅਤੇ ਮੈਨੂੰ ਕੋਈ ਨਹੀਂ ਮੁਸ਼ਕਲ ਆਈ। ਜਿੱਦਾਂ ਬਾਕੀ ਕਹਿ ਦਿੰਦੇ ਜੀ ਤੁਹਾਡਾ ਹਫ਼ਤੇ ਬਾਅਦ ਹੋਊਗਾ, ਦੋ ਹਫ਼ਤਿਆਂ ਪਰ ਮੈਨੂੰ, ਪਰ ਨਹੀਂ, ਇਮੀਡੀਏਟ ਮੈਨੂੰ ਦੂਸਰੇ ਦਿਨ ਦੀ ਮੈਨੂੰ ਅਪੁਆਇੰਟਮੈਂਟ ਮਿਲ ਗਈ। ਓਕੇ, ਜਿਹੜਾ ਜਿਹੜਾ ਤੁਹਾਡਾ ਉੱਥੇ ਲਾਈਕ DMV ਦੇ ਵਿੱਚ ਇੱਕ ਐਕਸਪੀਰੀਅੰਸ ਰਿਹਾ, ਸਾਡਾ ਵੀ ਰਿਹਾ, ਤੁਹਾਡਾ ਵੀ ਰਿਹਾ, ਜਿੱਦਾਂ ਹੁਣ ਤੁਹਾਡਾ ਉਹ ਨਵਾਂ ਜਿਹੜਾ ਇੰਸਟ੍ਰਕਟਰ ਸੀਗਾ ਉਹਨੇ ਆ ਕੇ ਤੁਹਾਨੂੰ ਜਿੱਦਾਂ ਤੁਹਾਡੀਆਂ ਬ੍ਰੇਕਾਂ ਸੁਣੀਆਂ ਉਹਦੇ ਵਿੱਚ ਬ੍ਰੇਕਾਂ ਦੇ ਵਿੱਚ ਜਿਹੜਾ ਉਹਨਾਂ ਨੇ ਫਾਰਮੂਲਾ ਤੁਹਾਨੂੰ ਦੱਸਿਆ ਵੀ ਇਹ ਫਾਰਮੂਲਾ ਗਲਤ ਆ, ਬਟ ਜਿਹੜਾ ਅਸੀਂ 2-2.5 ਸਾਲ ਤੋਂ ਵਿੱਚੋਂ ਜਿਹੜਾ ਸਾਡਾ ਐਕਸਪੀਰੀਅੰਸ ਹੈਗਾ ਜੋ ਅਸੀਂ ਗਾਈਡ ਕਰਦੇ ਹਾਂ ਉਹ ਬਿਲਕੁਲ ਐਕੂਰੇਟ ਸੀਗਾ, ਜੋ ਜਿੱਦਾਂ ਵੀ ਅਸੀਂ ਸਕੂਲ ਦੇ ਵਿੱਚ ਅਸੀਂ ਸਿੱਖਿਆ ਅਸੀਂ ਗਾ ਟੀਚਿੰਗ ਦੇ ਬਿਹਾਫ 'ਤੇ ਹਰ ਇੱਕ ਸਟੂਡੈਂਟ ਨੂੰ ਸਿਖਾਉਂਦੇ ਹਾਂ, ਹੈ ਨਾ? ਜੋ ਗਵਰਨਰ ਕਾਰਟ ਆਊਟ ਡਨ ਹੁੰਦੇ ਸਾਰ ਨੈਕਸਟ ਟੈਸਟ ਹੁੰਦਾ 1 ਮਿੰਟ ਏਅਰ ਲੀਕੇਜ, ਉਸ ਬਿਹਾਫ 'ਤੇ ਜਿਹੜਾ ਇੰਸਟ੍ਰਕਟਰ ਨੇ ਤੁਹਾਨੂੰ ਬਿਨਾਂ ਸੋਚੇ ਸਮਝੇ, ਉਹਨੂੰ ਖੁਦ ਨੂੰ ਇੰਨੀ ਚੀਜ਼ ਦੀ ਨੌਲੇਜ ਨਹੀਂ ਸੀਗੀ ਵੀ ਇਹ ਟੈਸਟ ਪ੍ਰੋਪਰ ਆ ਜਾਂ ਇਹ ਨਹੀਂ, ਮਤਲਬ ਕਿ ਸਹੀ ਹੈਗਾ ਜਾਂ ਨਹੀਂ ਹੈਗਾ, ਉਹ ਕਨਫਿਊਜ਼ ਹੋ ਗਿਆ, ਉਹਨੇ ਉਸ ਬਿਹਾਫ 'ਤੇ ਤੁਹਾਨੂੰ ਫੇਲ ਕਰਕੇ ਉਹਨੇ ਤੁਹਾਨੂੰ ਕਿਹਾ ਵੀ ਤੁਸੀਂ ਆਪਣਾ ਜਿਹੜਾ ਤੁਹਾਡੀ ਅਪੁਆਇੰਟਮੈਂਟ ਹੈ ਉਹ ਰੀਸਕੈਡਿਊਲ ਕਰ ਲਓ, ਰਾਈਟ? ਸੋ ਉਸ ਬਿਹਾਫ 'ਤੇ ਤੁਸੀਂ ਆ ਕੇ ਮੈਨੂੰ ਦੱਸਿਆ ਵੀ ਆਹ ਚੀਜ਼ ਜਿਹੜੀ ਗਵਰਨਰ ਕਾਰਟ ਆਊਟ ਦੇ ਬਿਹਾਫ 'ਤੇ ਨੈਕਸਟ ਟੈਸਟ ਜਿਹੜਾ ਹੈਗਾ 1 ਮਿੰਟ ਏਅਰ ਲੀਕੇਜ ਟੈਸਟ ਜੋ ਤੁਸੀਂ ਦੱਸਿਆ ਸੀ ਉਹ ਐਗਜ਼ਾਮਿਨਰ ਨੂੰ ਦੱਸਿਆ, ਬਟ ਐਗਜ਼ਾਮਿਨਰ ਨੇ ਉਸ ਚੀਜ਼ ਨੂੰ ਗਲਤ ਦੱਸਿਆ ਅਤੇ ਉਹ ਤੁਹਾਡੇ ਸਕੂਲ ਦੇ ਬਿਹਾਫ 'ਤੇ ਜਿਹੜੇ ਇੰਸਟ੍ਰਕਟਰ ਨੇ ਉਹਨਾਂ ਨੇ DMV ਦੇ ਵਿੱਚ ਜਿਹੜਾ ਸਟਰਗਲ ਕੀਤਾ, ਸਟਰਗਲ ਕਰਕੇ ਉਸ ਬਿਹਾਫ 'ਤੇ ਤੁਹਾਨੂੰ ਉਸੇ ਦਿਨ ਸੇਮ ਡੇ ਉੱਥੇ ਸਟਰਗਲ ਕਰਕੇ ਹਰ ਇੱਕ ਜਿੰਨੇ ਐਗਜ਼ਾਮਿਨਰ ਉਹਨਾਂ ਨਾਲ ਗੱਲ ਕਰਕੇ, ਮੈਨੇਜਰ ਨਾਲ ਗੱਲ ਕਰਕੇ ਅਤੇ ਉਹਨਾਂ ਨੇ ਨਾਲ ਦੀ ਨਾਲ ਉੱਥੇ ਜਿਹੜਾ ਸਟਰਗਲ ਕੀਤਾ ਉਹ ਸਟਰਗਲ ਉਹਨਾਂ ਨੇ ਆਪਣੀ ਗਲਤੀ ਮੰਨ ਕੇ DMV ਨੇ ਅਤੇ ਨੈਕਸਟ ਨਾਲ ਦੀ ਨਾਲ ਵਿਦਇਨ 15 ਮਿੰਟਸ ਦੇ ਵਿੱਚ ਤੁਹਾਡਾ ਦੁਬਾਰਾ ਉਹਨਾਂ ਨੇ ਟੈਸਟ ਲਿਆ ਔਰ ਮਹਾਰਾਜ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਨਹੀਂ ਹੌਸਲਾ ਹਾਰੇ ਅਤੇ ਜਿਹੜੇ ਐਗਜ਼ਾਮਿਨਰ ਨੇ ਉਹ ਵੀ ਨਹੀਂ ਹਾਰੇ ਅਤੇ ਅਸੀਂ ਵੀ ਨਹੀਂ ਹਾਰੇ ਜਿਹੜੇ ਸਕੂਲ ਦੇ ਇੰਸਟ੍ਰਕਟਰ ਸੀਗੇ। ਸੋ ਤੁਹਾਡਾ ਕੱਲ੍ਹ ਡਨ ਹੋਇਆ, ਉਹ ਜਿਹੜਾ ਐਕਸਪੀਰੀਅੰਸ ਆ ਉਹ ਵੀ ਤੁਸੀਂ ਸ਼ੇਅਰ ਕਰੋ।
ਭਾਜੀ ਮੇਰਾ ਬਹੁਤ ਹੀ ਵਧੀਆ, ਕਿਉਂਕਿ ਮੈਂ 100% ਕੌਨਫੀਡੈਂਸ ਸੀ ਵੀ ਮੈਂ ਆਪਣੇ ਸਕਿੱਲ ਦੇ ਵਿੱਚ ਅਤੇ ਆਪਣੇ ਰੋਡ ਟ੍ਰਿਪ ਦੇ ਵਿੱਚ ਮੈਂ ਪੂਰਾ ਪਾਸ ਹੋਊਂਗਾ, ਕਿਉਂਕਿ ਮੈਂ ਸਭ ਤੋਂ ਮੇਨ ਚੀਜ਼ ਸੀ ਵੀ ਮੇਰਾ ਮੈਨੂਅਲ ਸੀ, ਮੈਨੂਅਲ, ਕਿਉਂਕਿ ਮੋਸਟਲੀ ਲੋਕ ਆਟੋਮੈਟਿਕ ਜਾਂਦੇ, ਮੈਂ ਮੈਨੂਅਲ ਟੈਸਟ ਸੀ, ਕਿਉਂਕਿ ਮੈਂ ਕੌਨਫੀਡੈਂਸ ਸੀ, ਕਿਉਂਕਿ ਮੈਨੂੰ ਸਕਿੱਲ ਸਿਖਾਏ ਗਏ ਸੀ ਰੰਧਾਵਾ ਭਾਜੀ ਦੇ, ਗਿੱਲ ਸਾਹਿਬ ਜਿੱਦਾਂ ਜਿੱਦਾਂ ਮੈਨੂੰ ਸਿਖਾਏ ਗਏ ਸੀ ਉੱਥੇ ਮੈਨੂੰ 100% ਸ਼ੋਰ ਸੀ। ਪਰ ਜਦੋਂ ਮੈਂ ਬ੍ਰੇਕਿੰਗ ਏਅਰ ਬ੍ਰੇਕਾਂ ਸੁਣਾਈਆਂ ਤਾਂ ਜੋ ਤੁਸੀਂ ਮੈਨੂੰ ਐਕੂਰੇਟ ਸੁਣਾਈਆਂ ਸੀ ਤਾਂ ਉਹਦੇ ਹਿਸਾਬ 'ਤੇ ਮੈਂ ਸੇਮ ਟੂ ਸੇਮ ਜੋ ਵੀ ਹੈ ਕੀਤਾ ਸੀ, ਪਰ ਜੋ ਮੇਰਾ ਟੈਸਟ ਲੈ ਰਿਹਾ ਸੀ ਉਹਨੇ ਕਿਹਾ ਕੋਈ ਸਮਥਿੰਗ ਵੀ, ਐਗਜ਼ਾਮੀਨਰ ਨੇ ਮੈਨੂੰ ਇਹੀ ਗੱਲ ਕਹੀ ਸੀ ਵੀ ਨਹੀਂ ਤੁਸੀਂ ਇਸ ਵੇ ਦੇ ਨਾਲ ਦੱਸੋ, ਉਹਦੇ ਬਿਹਾਵ 'ਤੇ ਉਹਨੇ ਮੈਂ ਕਿਹਾ ਵੀ ਮੈਂ ਤੈਨੂੰ ਫੇਲ ਨਹੀਂ ਪਰ ਤੂੰ ਰੀਸ਼ਡਿਊਲ ਕਰ। ਮੈਂ ਤੁਹਾਡੇ ਗਿੱਲ ਸਾਹਿਬ ਨੇ ਤੁਹਾਡੇ ਨਾਲ ਆ ਕੇ ਗੱਲ ਕੀਤੀ ਵੀ ਭਾਜੀ ਜੋ ਤੁਸੀਂ ਐਕੂਰੇਟ ਮੈਂ ਉਸ ਹਿਸਾਬ ਨਾਲ ਕੀਤਾ ਅਤੇ ਤੁਸੀਂ ਉਹ ਬਿਹਾਵ 'ਤੇ ਸਟੈਂਡ ਲਿਆ ਉਸੇ ਵੇਲੇ ਡੀ ਐਮ ਈ ਦੇ ਮੈਨੇਜਰ ਦੇ ਨਾਲ, ਡੀ ਐਮ ਜੀ ਦੇ ਸਟਾਫ ਦੇ ਨਾਲ, ਜੋ ਐਗਜ਼ਾਮੀਨਰ ਅਦਰ ਸੀ ਉਹਦੇ ਨਾਲ ਇੰਟਰੋਡਕਸ ਕਰਕੇ ਉਹਨਾਂ ਨਾਲ ਡਿਸਕਸ ਕੀਤੀ ਵੀ ਹਾਂ ਵੀ ਆਹ ਅਸੀਂ ਰੋਂਗ ਹਾਂ ਜਾਂ ਗਲਤ ਹੈ, ਫਿਰ ਉਹਨਾਂ ਸਾਰਿਆਂ ਦਾ ਪੋਜ਼ਿਟਿਵ ਮਿਲਿਆ ਵੀ ਉਹਨਾਂ ਨੇ ਅਪੋਲੋਜਾਈਜ਼ ਕੀਤਾ ਐਗਜ਼ਾਮੀਨਰ ਵੀ ਸੌਰੀ ਆਈ ਐਮ ਬੈਡ ਯੂ ਗੁੱਡ, ਹਾਂਜੀ ਉਹਨਾਂ ਨੇ ਮੈਨੂੰ ਉਹ ਬਾਅਦ 'ਚ ਐਗਜ਼ਾਮੀਨਰ ਜਿਹਨੇ ਮੇਰਾ ਟੈਸਟ ਲਿਆ ਸੀ ਉਹਨੇ ਅਪੋਲੋਜਾਈਜ਼ ਕੀਤਾ ਵੀ ਮੈਂ ਰੋਂਗ ਸੀ, ਮੈਂ ਤੇ ਗਲਤ ਹਾਂ ਪਰ ਮੈਂ ਤੇਰਾ ਟੈਸਟ ਹੁਣ ਦੁਬਾਰਾ ਤੋਂ ਲਊਂਗਾ ਅਤੇ ਵਾਹਿਗੁਰੂ ਦੀ ਬੜੀ ਕਿਰਪਾ ਰਹੀ ਕਿਉਂਕਿ ਮੈਨੂੰ ਆਪਣਿਆਂ 'ਤੇ ਕੌਨਫੀਡੈਂਸ ਸੀ ਤਾਂ ਮੈਨੂੰ ਤੁਹਾਡੇ ਦੋਨਾਂ 'ਤੇ ਇਹ ਬੜਾ ਸੀ ਵੀ ਜੋ ਮੈਨੂੰ ਸਿਖਾਇਆ ਗਿਆ ਉਹ ਮੈਂ ਐਕੂਰੇਟ ਕਰੂੰਗਾ ਅਤੇ ਉਸ ਐਕੂਰੇਟ ਦੇ ਹਿਸਾਬ ਨਾਲ ਮੈਂ ਆਪਣਾ ਪੂਰਾ ਪ੍ਰੋਪਰ ਟੈਸਟ ਦਿੱਤਾ। ਹਾਂ ਉਹ ਐਂਗਰੀ ਥੋੜ੍ਹਾ ਜਿਹਾ ਸੀ, ਉਹ ਮੈਨੂੰ ਬਾਰ ਬਾਰ ਮੈਨੂੰ ਕਹਿ ਰਿਹਾ ਸੀ ਵੀ ਮੈਂ ਇੱਥੇ ਆਹ ਤੇਰਾ ਗਲਤੀ ਨਾ ਹੋ ਜਾਵੇ, ਆਹ ਨਾ ਹੋ ਜਾਵੇ, ਆਹ ਨਾ ਹੋ ਜਾਵੇ, ਤਾਂ ਫਿਰ ਕਿਉਂਕਿ ਮੈਂ ਐਕੂਰੇਟ ਸਿੱਖਿਆ ਸੀ ਮੈਨੂੰ ਪਤਾ ਸੀ ਵੀ ਮੈਂ ਕੀ ਆਪਣਾ ਆਪਣਾ ਸਕਿੱਲ ਸ਼ੋ ਕਰਨੇ ਤੇ ਉਸ ਹਿਸਾਬ ਨਾਲ ਮੈਂ ਆਪਣਾ ਟੈਸਟ ਪਾਸ ਕੀਤਾ। ਤੇ ਇਸ ਤੁਹਾਡਾ ਸਕੂਲ ਦੇ ਵਿੱਚ ਲਾਈਕ ਜਦੋਂ ਪ੍ਰੈਕਟਿਸ ਕਰਦੇ ਸੀ ਜਾਂ ਇੱਥੇ ਤੁਹਾਨੂੰ ਕਿਸੇ ਲਾਈਕ ਸਾਡੇ ਵੱਲੋਂ ਐਗਜ਼ਾਮਿਨ ਇੰਸਟ੍ਰਕਟਰ ਵੱਲੋਂ ਜਾਂ ਕਿਸੇ ਵੀ ਚੀਜ਼ ਦੀ ਤੁਹਾਨੂੰ ਲਾਈਕ ਰਿਕੁਆਇਰਮੈਂਟ ਸੀਗੀ ਤੇ ਉਹ ਨਾ ਪੂਰੀ ਹੋਈ ਹੋਵੇ ਜਾਂ ਇੱਦਾਂ ਦਾ ਤੁਹਾਨੂੰ ਸਕੂਲ ਦੇ ਵਿੱਚ ਕੁਛ ਬੈਡ ਫੀਲ ਹੋਇਆ ਹੋਵੇ ਜਾਂ ਇੱਥੋਂ ਦਾ ਐਟਮੋਸਫੇਅਰ ਵਧੀਆ ਨਾ ਲੱਗਿਆ ਹੋਵੇ ਤੁਹਾਨੂੰ, ਜਿਹੜੇ ਸਕਿੱਲਸ ਨੇ ਉਹ ਜਿਹੜਾ ਡਾਇਗ੍ਰਾਮ ਇੱਥੇ ਬਣਾਇਆ ਹੋਇਆ ਉਹ ਪ੍ਰੋਪਰ ਐਕੂਰੇਟ ਜਿਸ ਬਿਹਾਫ ਤੇ ਡੀ ਐਮ ਵੀ ਹੈ ਉਹ ਇੱਥੇ ਤੁਹਾਨੂੰ ਪ੍ਰੋਪਰ ਮਿਲਿਆ ਉਸ ਬਿਹਾਫ ਤੇ ਉੱਥੇ ਜਾ ਕੇ ਤੁਹਾਨੂੰ ਡਿਫੀਕਲਟੀ ਨਹੀਂ ਹੋਈ? ਮੈਂ ਜੀ ਹਾਂਜੀ ਬਿਲਕੁਲ ਇਸ ਨਾਲ ਬਿਲਕੁਲ ਐਗਰੀ ਕਰਦਾ ਹਾਂ ਵੀ ਜੋ ਐਕੂਰੇਟ ਇੱਥੇ ਸੀ ਇੱਕ ਇੰਚ ਦਾ ਵੀ ਫਰਕ ਨਹੀਂ ਸੀ ਵੀ ਡੀ ਐਮ ਵੀ ਤੇ ਇੱਥੇ ਦਾ। ਮੈਂ ਇੰਨਾ ਵਧੀਆ ਸਕੂਲ ਦਾ ਮੈਨੇਜਮੈਂਟ ਨਹੀਂ ਦੇਖੀ, ਇੰਨਾ ਵਧੀਆ ਸਿਖਾਉਣ ਵਾਲਾ ਸਿਸਟਮ ਦੇਖਿਆ, ਕਿਉਂਕਿ ਮੈਂ ਫਸਟ ਟਾਈਮ ਆਪਣਾ ਟਰੱਕ ਦਾ ਟੈਸਟ ਦੇ ਰਿਹਾ ਸੀ। ਮੈਂ ਜ਼ਿੰਦਗੀ ਕਦੀ ਟਰੈਕਟਰ ਟਰਾਲੀ ਤੱਕ ਨਹੀਂ ਚਲਾਇਆ ਸੀ ਅਤੇ ਮੈਂ ਟਰੈਕਟਰ ਤੱਕ ਪਹਿਲੀ ਵਾਰ ਲਾਇਸੈਂਸ ਲੈ ਰਿਹਾ ਸੀ, ਮੈਂ ਨੋਰਮਲ ਗੱਡੀ ਚਲਾਉਂਦਾ ਸੀ। ਇਹ ਹਿਸਾਬ ਨਾਲ ਮੈਂ ਜਿੰਨਾ ਜਲਦੀ ਮੈਂ ਇੱਥੇ ਸਿੱਖ ਪਾਇਆ ਉਹਦਾ ਕਾਰਨ ਸਿਰਫ ਤੁਹਾਡੇ ਸਿਖਾਉਣ ਦੇ ਤਰੀਕੇ, ਤੁਹਾਡਾ ਪ੍ਰੀ ਟ੍ਰਿਪ, ਤੁਹਾਡਾ ਸਿਖਾਉਣ ਦੇ ਤਰੀਕੇ, ਸਾਰਾ ਕੁਝ ਸਿਸਟਮ ਬਹੁਤ ਹੀ ਐਕੂਰੇਟ ਸੀ, ਇਸ ਕਰਕੇ ਮੈਂ ਜਲਦੀ ਸਿੱਖ ਪਾਇਆ ਤੇ ਜਲਦੀ ਆਪਣਾ ਟੈਸਟ ਦੇ ਪਾਇਆ। ਸੋ ਕੰਗ੍ਰੈਚੁਲੇਸ਼ਨ ਅਗੇਨ, ਥੈਂਕ ਯੂ ਸੋ ਮਚ। ਆਪਣਾ ਜ਼ਿੰਦਗੀ ਦੇ ਜਿਹੜੇ ਡ੍ਰੀਮ ਨੇ ਉਹ ਪੂਰੇ ਕਰੋ, ਥੈਂਕ ਯੂ ਵੈਰੀ ਮਚ, ਇਹ ਬਹੁਤ ਵਧੀਆ ਲੱਗਿਆ ਤੇ ਤੁਸੀਂ ਮਿਹਨਤ ਕਰਕੇ ਜਿਹੜਾ ਤੁਸੀਂ ਪਾਸ ਹੋਏ ਹੋ, ਕੰਗ੍ਰੈਚੁਲੇਸ਼ਨ ਅਗੇਨ, ਥੈਂਕ ਯੂ। ਸੋ ਤੁਸੀਂ ਜਿਹੜਾ ਸੀਡੀਐਲ ਗ੍ਰੈਜੂਏਟ ਹੋਏ ਹੋ, ਪਰਮਾਤਮਾ ਕਰੇ ਤੁਹਾਡੇ ਮਨੋਕਾਮਨਾ ਪੂਰਨ ਹੋਣ, ਤੁਹਾਡੇ ਡ੍ਰੀਮਸ ਪੂਰੇ ਹੋਣ, ਤੁਹਾਡੇ ਬੱਚੇ ਹੋਣ, ਤੁਸੀਂ ਆਪਣਾ ਘਰ ਬਾਰ ਆਪਣਾ ਟਰੈਕਿੰਗ ਏ ਟੂ ਜ਼ੈਡ ਜਿਹੜੇ ਕੰਪਲੀਟ ਆਪਣੇ ਸੁਪਨੇ ਕੰਪਲੀਟ ਕਰੋ। ਮੈਂ ਧੰਨਵਾਦ ਕਰਦਾ ਐਂਟੀ ਲੌਕ ਟਰੈਕਿੰਗ ਸਕੂਲ ਦਾ, ਠੀਕ ਹੈ, ਦੋਨਾਂ ਭਾਈਆਂ ਦਾ, ਥੈਂਕ ਯੂ ਸੋ ਮਚ।